वाहिगुरु जी का खालसा, वाहिगुरु जी की फतेह। अज बस हुणे ही खबरां देखदे सीगे अंदोलन दीआं पिछे दिल्ली, ते काफ़ी मन खराब होया देख के भई झगड़ा हो रहा एक दूजे नाल सारी दुनिया के सामने। ते पहले भी असी 100 वारी कहा, 1000 वारी कहा भई जिहड़ी एकता आ तुहाडा सारे ते वड्डी ताकत एकता आ। हुण कई नौजवान आ उहनां दी कह लो भई जिहड़ी सोच आ हो रहा बजुर्गां नालों जां जिहड़े किसान लीडर आ, ते कई किसान लीडर जिहड़े ओह भई सारे अपील कर रहे भई शांति होवे, भई अंदोलन जिहड़ा भई सफलता लई शांति जरूरी आ। तां मैं पहलां वी कहा सीगा भई जे तुसीं किसान लीडरशिप सारे 50-60 लीडरशिप आ जिहड़े 2-3 साडे नौजवान लीडरशिप जिहड़े भई दीप सिद्धू जां लखा सधाणा होणी है इन्हां नूं तुसीं नाल रखो, क्योंकि यूथ इन्हां नाल जुड़िया आ, ते एक दूजे नाल सलाह लै के जिहड़ा भी अगला कदम चकना। असीं जो निक्के भी हुंदे सीगे इत्थे इंग्लैंड दे विच भी हुण भी देखदे आ, एक चीज़ इह गुरद्वारे देखियां इत्थे भी कुट कटापा कमेटियां च लड़ाई झगड़े। जो नौजवान पुछो तुसीं गुरद्वारे क्यों जांदे, वो कहिंदे क्योंकि इत्थे लड़ाई झगड़ा वा हुंदा। हुण अंदोलन दे विच मेरे ख्याल 55 दिन हो गए खरे इत्थे आए नूं, सारा कुछ चढ़दी कला जा रहा, तां जिहड़े भई चाहुंदे भई जिहड़ा अंदोलन डिग जावे फेल हो जावे डोल जावे वह कोशिश बहुत कर रहे हैं। मैं पहलां भी कहा सी फुट पाउण नूं। सो मेरे अज हुण मैं पर्सनली मैं सारे जिहड़े भई नौजवान आ उत्थे पहुंची जिहड़ी पीढ़ी नौजवान दी पीढ़ी अंदोलन दे विच उहनां मैं एक अपील कर रहा हां, बहुत ही साडे दिलों दे विचों इह अपील आ भई तुसीं इन्नी दूर पहुंचे आ, पंजाब चों इन्नी दूर आए आ ट्रॉलियां लै के ट्रैक्टर लै के, किन्नी परेशानी हुई आ, तां रिंग रोड आ गया जां दूजा रोड आ गया, हुण इह ते झगड़ा ना करो, क्योंकि तुसीं तां इक जोर दिखा दित्ता भई किन्ने लख किन्ने हज़ार ट्रैक्टर आ गया। जदों कल दिल्ली वाल तुसीं तुरोंगे जिहड़ा मर्जी रोड होगा खबरां तुहाडियां लगनियां फ्रंट पेजां ते सारे पासे दुनिया च भई देखो किन्ने लख किन्ने हज़ार किसान दे ट्रैक्टर दिल्ली वाल आए। इह जिहड़ा अकाल दा दिन आ बहुत जरूरी आ भई इहदे विच जिहड़े शरारत करन वाले आ उह जित्तण, क्योंकि मैं इह वी देखदा रहिंदा आ, क्योंकि मैं हुण अज कल अपना घट ही ओपीनियन दित्ता इहदे विच हल तक, क्योंकि कई वारी अंदोलन विच वी इक अखर तों डरदे आ साडी लीडरशिप जिहड़ा हैगा पंथक। सो प्रॉब्लम इह आउंदी आ जदों तुसीं मैनशन करदे जां अखर कहिंदे पंथक उत्थे वी तुहानूं रोक ला दिंदे आ। साडा हर एक इशू ही है पंथक तौर ते पहुंची सारी संगत प्यार दे नाल, क्योंकि पंथ नाल प्यार आ, पंथ दे विच किसान आ, किसान अपने आ सारे, पंजाबी होण सिख होण हिंदू होण मुसलमान होण, जिहड़े किसान आ उह गरीब आ, जां जिहड़े किसान जिहड़े बाहरों आए जिहड़े भई बिहार वालों तां उहदी जिहड़ा भई गरीबी तों बहुत माड़ी, जिहड़े पंजाब वालों आए आ उहनां दा जिहड़ा भई फ्यूचर आ उहनां दा जिहड़ा भई ਕਿਹੜਾ ਭਾਈ ਜਿਹੜਾ ਭਾਈ ਕਹਿ ਲਓ ਕਾਰੋਬਾਰ ਸਾਰਾ ਇਹਦੇ ਵਿੱਚ ਡਿਪੈਂਡ ਕਰਦਾ ਹੁਣ ਜਿਹੜੇ ਨਵੇਂ ਕਾਨੂੰਨ ਆ। ਤਾਂ ਅਸੀਂ ਉਹਨਾਂ ਲਈ ਖੜ੍ਹੇ ਹਾਂ ਜਿਹੜੇ ਕਿਸਾਨ ਆ ਨਹੀਂ ਸਕੇ ਦਿੱਲੀ, ਅਸੀਂ ਉਹਨਾਂ ਲਈ ਖੜ੍ਹੇ ਹਾਂ ਜਿਹੜੇ ਕਿਸਾਨ ਉੱਪਰ ਜ਼ੋਰ ਪਾ ਜਦੋਂ ਬਿਹਾਰ ਹੋਵੇ ਜਾਂ ਰਾਜਸਥਾਨ ਯੂਪੀ ਜਿੱਥੇ ਉਹ ਫਸੇ ਪਏ ਆ, ਹੁਣ ਤੁਸੀਂ ਉੱਥੇ ਪਹੁੰਚੇ ਉਹਨਾਂ ਲਈ। ਤੁਸੀਂ ਇਕੱਲੇ ਇਕੱਲੇ ਆਪਣੇ ਦਸਤਾਰਾਂ ਸਜਾਈਆਂ, ਤੁਸੀਂ ਕਹਿੰਦੇ ਭਾਈ ਨਿਸ਼ਾਨ ਸਾਹਿਬ ਲਾਉਣਾ ਅਤੇ ਦੂਜੇ ਕਹਿੰਦੇ ਨਹੀਂ ਤੁਸੀਂ ਦੂਈ ਹੋਰ ਝੰਡਾ ਲਾਉਣਾ, ਤੁਸੀਂ ਦੋਨੇ ਲਾ ਲਓ, 3 ਝੰਡੇ ਲਾ ਲਓ, 4 ਝੰਡੇ ਲਾ ਲਓ, ਪਰ ਇਹਦੇ ਵਿੱਚ ਇਹ ਨਹੀਂ ਆਉਂਦਾ ਵੀ ਜੇ ਤੁਹਾਨੂੰ ਕੱਲ੍ਹ ਨੂੰ ਤੁਸੀਂ ਰਿੰਗ ਰੋਡ ਨਹੀਂ ਗਏ ਰਿੰਗ ਰੋਡ 'ਤੇ ਨਹੀਂ ਗਏ ਜਾਂ ਕਿਤੇ ਹੋਰ ਰੋਡ 'ਤੇ ਗਏ ਭਈ ਤੁਹਾਡਾ ਭਈ ਅੰਦੋਲਨ ਕਿ ਜਿਹੜਾ ਮਤਲਬ ਆ ਜਿਹੜਾ ਜ਼ੋਰ ਆ ਘੱਟ ਜਾਊਗਾ, ਪਰ ਜਦੋਂ ਸਟੇਜਾਂ 'ਤੇ ਝਗੜੇ ਹੁੰਦੇ ਅਤੇ ਸਾਰੀ ਦੁਨੀਆ ਦੇਖਦੀ ਉਦੋਂ ਇਹ ਜਿਹੜਾ ਅੰਦੋਲਨ ਆ ਇਹਦੀ ਜਿਹੜੀ ਅਪੀਲ ਘੱਟਦੀ ਆ। ਕੱਲ੍ਹ ਨੂੰ ਤਾਂ ਸਾਰੇ ਤਿਆਰੀ ਕਰ ਰਹੇ ਆ, ਮੇਰੇ ਖਿਆਲ ਪਤਾ ਨਹੀਂ ਕਿੰਨਾ ਮੀਡੀਆ ਦੁਨੀਆ ਦਾ ਤੁਹਾਡੇ ਵੱਲ ਆ ਰਿਹਾ, ਅਸੀਂ ਸਾਰੇ ਸੋਸ਼ਲ ਮੀਡੀਆ 'ਤੇ
ਲੱਗਾਂਗੇ ਜ਼ੋਰ ਪਾਵਾਂਗੇ ਕੱਲ ਨੂੰ ਵੀ ਅਸੀਂ ਪ੍ਰਮੋਟ ਕਰੀਏ ਵੀ ਤੁਸੀਂ ਕੀ ਕਰ ਰਹੇ ਹਾਂ। ਪਰ ਮੈਂ ਇਹੀ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਕੱਲ੍ਹ ਨੂੰ ਤੁਸੀਂ ਇਹ ਜਿਹੜਾ ਦਿੰਦੇ ਆ ਸ਼ਾਂਤ ਮਾਜ ਨਾਲ ਟਰੈਕਟਰ ਲੈ ਕੇ ਜਾਓ ਦਿੱਲੀ ਦੇ ਜਿਹੜੇ ਰੋਡ 'ਤੇ ਜਾਣਾ ਜਿਹੜਾ ਕੋਈ ਟਰਬਲ ਕਰਦਾ ਉਹਨੂੰ ਤੁਸੀਂ ਪਿਆਰ ਨਾਲ ਸਮਝਾਓ ਭਾਈ ਦੇਖੋ ਅਸੀਂ ਕੀ ਕਰਨ ਇੱਥੇ ਆਏ ਹਾਂ ਭਾਈ ਤੁਸੀਂ 50-55 ਦਿਨ ਇੱਥੇ ਬੈਠੇ ਹੋ ਉਹਦੇ ਵਿੱਚ ਪਾਣੀ ਨਹੀਂ ਫੇਰਨਾ। ਜੇ ਜਿਹੜੇ ਨੌਜਵਾਨ ਉੱਥੇ ਪਹੁੰਚੇ ਹੋ ਆ ਇੱਕ ਦੂਜੇ ਨੂੰ ਮੈਸੇਜ ਕਰੋ ਇੱਕ ਦੂਜੇ ਨੂੰ ਵਟਸਐਪ ਕਰੋ ਇੱਕ ਦੂਜੇ ਨੂੰ ਫੋਨ ਕਰੋ ਭਾਈ ਕੱਲ੍ਹ ਨੂੰ ਤੁਹਾਨੂੰ ਇਹਦੀ ਇਲਾਜ ਆ ਕੱਲ੍ਹ ਨੂੰ। ਇਹ ਨਾ ਕਵੇ ਸਰਕਾਰ ਕੋਈ ਪੱਜ ਲੱਭੇ ਕੋਈ ਮਾੜਾ ਕੰਮ ਕਰਨ ਲਈ ਤੁਹਾਡੇ ਉੱਪਰ ਭਾਈ ਕਾਨੂੰਨ ਤੋੜਿਆ ਇਹ ਨਹੀਂ ਆਹ ਕੀਤਾ ਵੋ ਕੀਤਾ। ਜਿਹੜਾ ਤੁਹਾਡਾ ਹੁਣ ਇੰਨਾ ਜ਼ੋਰ ਲੱਗਾ ਉੱਥੇ ਪਤਾ ਨਹੀਂ ਕਦੀ ਸੋਚਿਆ ਨਹੀਂ ਸੀਗਾ ਤਾਂ ਹੀ ਮੈਂ ਇੱਥੇ ਲਿਖਿਆ ਆਪਣੇ ਪੋਸਟ ਦੇ ਉੱਪਰ ਅੱਜ ਸਾਡਾ ਮਾਣ ਤੁਸੀਂ ਸਾਡਾ ਮਾਣ ਆ ਭਾਈ ਅਸੀਂ ਸੋਚਿਆ ਨਹੀਂ ਸੀਗਾ ਭਾਈ ਇੱਕ ਦਿਨ ਆਊਗਾ ਭਾਈ ਇੰਨਾ ਵੱਡਾ ਅੰਦੋਲਨ ਇੰਨਾ ਵੱਡਾ ਪ੍ਰੋਟੈਸਟ ਮੋਰਚਾ ਦਿੱਲੀ ਦੇ ਇੱਕ ਦੇ ਲੱਗੂਗਾ ਕਹਿ ਲਓ ਅਤੇ ਸਰਕਾਰ ਨੂੰ ਇੱਕ ਬਹੁਤ ਵੱਡਾ ਮੈਸੇਜ ਮਿਲ ਗਿਆ। ਪਰ ਇਹ ਜਿਹੜਾ ਅੰਦੋਲਨ ਆ ਨੌਜਵਾਨਾਂ ਦੀ ਜਿਹੜੀ ਅਪੀਲ ਕਰਦੀ ਹੈ ਕਰਦੇ ਹਾਂ ਅਸੀਂ ਉਹਨੇ ਤੱਕ ਹੀ ਇਹ ਸਫਲਤਾ ਰਹਿਣੀ ਹੈ ਜਦ ਤੱਕ ਸ਼ਾਂਤ ਮਾਈ ਆ ਕਿਉਂਕਿ ਮੋਹਰਲੇ ਜਿਹੜੇ ਤੁਹਾਡੇ ਖੜ੍ਹੇ ਆ ਉਹ ਚਾਹੁੰਦੇ ਆ ਵੀ ਸ਼ਾਂਤ ਮਾਈ ਨਾ ਹੋਵੇ ਬਸ ਇੱਕ ਹੀ ਸਾਨੂੰ ਪੱਜ ਦੇਵੋ ਅਸੀਂ ਸਾਰਾ ਕਲੀਅਰ ਕਰ ਦਈਏ ਜਿਹੜਾ ਅੰਦੋਲਨ ਆ। ਸੋ ਅਸੀਂ ਨਹੀਂ ਚਾਹੁੰਦੇ ਭਾਈ ਇਹਦੇ ਵਿੱਚ ਜਿਹੜਾ ਭਾਈ ਨੌਜਵਾਨ ਮੋਹਰੇ ਹੋਏ ਹੋ ਆ ਜਾਂ ਬਜ਼ੁਰਗ ਜਿਹੜੇ ਮੋਹਰੇ ਜਾਂ ਜਿਹੜੇ ਕਿਸਾਨ ਲੀਡਰ ਉਹਦੇ ਵਿੱਚ ਕੋਈ ਫੁੱਟ ਪਵੇ। ਮੈਂ ਹੁਣ ਵੀ ਅਪੀਲ ਕਰਦਾ ਆਪਣੇ ਕਿਸਾਨ ਲੀਡਰਸ਼ਿਪ ਨੂੰ ਤੁਸੀਂ ਜਿਹੜੇ ਨੌਜਵਾਨ ਆ ਜਿਹੜੇ ਲੀਡਰਸ਼ਿਪ ਨਾਲ ਬੈਠੋ ਕਮਿਊਨੀਕੇਸ਼ਨ ਖੋਲ੍ਹੋ। ਇਹਦੇ ਵਿੱਚ ਗੱਲ ਇਹ ਆਉਂਦੀ ਆ ਵੀ ਜਿਹੜੇ ਕਿਸਾਨ ਲੀਡਰਸ਼ਿਪ ਆ 50 ਜਾਂ 60 ਲੀਡਰ ਆ ਉਹਦਾ ਤਜਰਬਾ ਬਹੁਤ ਆ ਸਿਆਣੇ ਆ ਤਾਂ ਜੇ ਦੋ ਲੀਡਰ ਜਿਹੜੇ ਯੂਥ ਲੀਡਰ ਆ ਮੋਹਰੇ ਆ ਗਏ ਦੋ ਤਿੰਨ ਆਪਣੇ ਓਪੀਨੀਅਨ ਦੇਣ ਆਪਣੀ ਸੋਚ ਦੇਣ ਇਹਦਾ ਮਤਲਬ ਨਹੀਂ ਹੈਗਾ ਵੀ ਉਹ ਕੰਟਰੋਲ ਕਰ ਰਹੇ ਆ ਕਿ ਕੰਟਰੋਲ ਤਾਂ ਤੁਹਾਡਾ ਹੀ ਰਹਿਣਾ ਕਿਉਂਕਿ 50 ਜਾਣੇ ਤੁਸੀਂ ਆ 50-60 ਜਾਣੇ ਉਹ ਤਾਂ ਦੋ ਤਿੰਨ ਹੀ ਆ। ਪਰ ਜਿਹੜੀ ਯੂਥ ਬਾਹਰੇ ਬੈਠੀ ਆ ਜਿਹੜੇ ਭਾਈ ਯੰਗ ਜਨਰੇਸ਼ਨ ਜਿਹੜੇ ਨੌਜਵਾਨ ਬੈਠੇ ਆ ਉਹਨੂੰ ਵੀ ਲੱਗ ਜਾਏ ਪਤਾ ਵੀ ਤੁਸੀਂ ਸਾਰੇ ਇਕੱਠੇ ਆ। ਇਹ ਨਹੀਂ ਹੋਣਾ ਚਾਹੀਦਾ ਭਾਈ ਕੋਈ ਬਜ਼ੁਰਗ ਆ ਕੇ ਕਿਸਾਨ ਲੀਡਰ ਤੋਂ ਬੋਲੇ ਆ ਕੇ ਉਹਦੀ ਗੱਲ ਨਾ ਸੁਣਨ ਨੌਜਵਾਨ ਇਹ ਗਲਤ ਕੰਮ ਆ। ਹੁਣ ਇਹ ਸਮਾਂ ਨਹੀਂ ਗਾ ਇੰਨੀ ਦੂਰੋਂ ਆ ਕੇ ਪਿੰਡਾਂ 'ਚੋਂ ਆ ਕੇ ਤੁਸੀਂ ਦਿੱਲੀ ਦੇ ਉੱਪਰ ਇੱਥੇ ਨਾਲ ਸਰਹੱਦ 'ਤੇ ਬਹਿ ਕੇ ਇੱਥੇ ਸਟੇਜਾਂ 'ਤੇ ਝਗੜਾ ਕਰਨਾ ਇਹ ਤਾਂ ਬਿਲਕੁਲ ਜਿੱਦਾਂ ਸਾਨੂੰ ਭਾਈ ਸਾਡਾ ਦਿਲ ਬਹੁਤ ਦੁਖਿਆ ਦੇਖ ਕੇ ਸਾਰੀ ਸੰਗਤ ਦਾ ਮੇਰਾ ਖਿਆਲ ਕਿਉਂਕਿ ਮੈਂ ਪਹਿਲਾਂ ਕਹੀ ਜਾਂਦਾ ਕਿਉਂਕਿ ਫੁੱਟ ਪੈਣੀ ਇਹਨਾਂ ਨੇ ਫੁੱਟ ਪਾਉਣੀ ਆ ਫੁੱਟ ਨਾ ਪਾਓ। ਸੋ ਜਿਹੜੀ ਨੌਜਵਾਨ ਪੀੜ੍ਹੀ ਆ ਪਹੁੰਚੀ ਉੱਥੇ ਜਿਹੜੇ ਡਟ ਕੇ ਸੇਵਾ ਕਰ ਰਹੇ ਉਹਨਾਂ ਧੰਨਵਾਦ। ਕਈ ਸੰਸਥਾ ਸੇਵਾ ਕਰ ਰਹੀਆਂ ਕਈ ਨੌਜਵਾਨ ਦੂਰੋਂ ਦੂਰੋਂ ਆ ਪਰ ਇਹ ਸਮਾਂ ਨਹੀਂ ਗਾ ਭਾਈ ਅਸੀਂ ਇੱਕ ਦੂਜੇ ਉੱਪਰ ਜ਼ਬਰਦਸਤੀ ਗੱਲਬਾਤ ਕਰਨ ਦਾ ਕਹਿ ਲਓ ਭਾਈ ਇੱਕ ਢੰਗ ਬਦਲੀਏ ਵਰਤੀਏ ਜਿਹੜਾ ਭਾਈ ਕੁੜ ਘਟਾਪੇ ਨਾਲ ਨਤੀਜਾ ਨਿਕਲੇ। ਸੋ ਸ਼ਾਂਤੀ ਰਹਿਣਾ ਕੱਲ੍ਹ ਨੂੰ ਇਕੱਠੇ ਜਾਣਾ ਰੁਕਣਾ ਨਹੀਂ ਇਹ ਨਹੀਂ ਭਾਈ ਇੱਕ ਪਾਸੇ ਕੋਈ ਹੋਰ ਚੱਲ ਗਿਆ ਦੂਜੇ ਪਾਸੇ ਕੋਈ ਹੋਰ ਚੱਲ ਗਿਆ। ਕੱਲ੍ਹ ਨੂੰ ਇੱਕ ਸਾਰੇ ਨੌਜਵਾਨਾਂ ਨੂੰ ਸਿਆਣਾ ਬਣਨਾ ਸਾਰਿਆਂ ਨੇ ਕੱਲ੍ਹ ਨੂੰ ਭਾਈ ਸਿਆਣੀਆਂ ਗੱਲਾਂ ਕਰਨੀਆਂ ਸਿਆਣੇ ਬਿਆਨ ਦੇਣੇ ਉੱਥੇ ਤੁਸੀਂ ਜਾ ਰਹੇ ਹਾਂ ਵੀ ਦਿੱਲੀ ਦੀ ਪਬਲਿਕ ਨੂੰ ਐਜੂਕੇਟ ਕਰਨ ਭਾਈ ਅਸੀਂ ਦਿੱਲੀ ਦੀ ਪਬਲਿਕ ਨੂੰ ਸਮਝਾਵਾਂਗੇ ਭਾਈ ਕਿਸਾਨ ਕੀ ਆ। ਹੁਣ ਜੇ ਦਿੱਲੀ ਦੀ ਪਬਲਿਕ ਉੱਥੇ ਆਈ ਆ ਤੁਸੀਂ ਉਹਨੂੰ ਲੀਫਲੈਟ ਕਿਉਂ ਹੈਗਾ ਲੀਫਲੈਟ ਦਾ ਕਿਸਾਨ ਕੀ ਆ ਦੱਸੋ ਕਿਸਾਨ ਕੀ ਆ ਤੁਸੀਂ ਕਿਉਂ ਆਏ ਹੋ ਆ ਦੋ ਤਿੰਨ ਟਰੈਕਟਰ ਦੇ ਹੋਗੇ ਤੁਸੀਂ ਮੇਰੇ ਖਿਆਲ ਦੋ ਤਿੰਨ ਇੱਕ ਡਰਾਈਵਰ ਹੋਊਗਾ ਦੋ ਤਿੰਨ ਨਾਲ ਹੋਗੇ 3-4 ਹੋਰ ਹੋਗੇ ਉਹਦੇ ਵਿੱਚੋਂ ਜਿਹੜਾ ਕੋਈ ਪੰਜਾਬੀ ਹਿੰਦੀ ਜਾਂ ਕੋਈ ਹਿੰਦੀ ਬੋਲ ਸਕਦਾ ਤੁਸੀਂ ਇੱਕ ਨੂੰ ਉਹ ਜਾ ਕੇ ਦੱਸ ਸਕਦੇ ਆ ਕਿਉਂਕਿ ਟ੍ਰੈਫਿਕ ਜਾਮ ਤਾਂ ਬਹੁਤ ਲੱਗਣਾ ਉੱਥੇ ਸੰਗਤ ਜਿਹੜੀ ਆ ਆਲੇ ਦੁਆਲੇ ਦਿੱਲੀ ਦੀ ਸੰਗਤ ਆ ਜਿਹੜੀ ਸਾਰੇ ਤਰ੍ਹਾਂ ਦੀ ਸੰਗਤ ਆਊਗੀ ਤੁਹਾਨੂੰ ਦੇਖਣ ਤੁਸੀਂ ਓਕੇ ਕੋਈ ਨਾ ਕੋਈ ਬੰਦਾ ਆਪਣੇ ਟਰੈਕਟਰ ਵਿੱਚੋਂ ਅਪੁਆਇੰਟ ਕਰ ਦਿਓ ਸਮਝਾਉਣ ਨੂੰ ਵੀ ਅਸੀਂ ਕੀ ਕਰਨ ਆਏ ਹਾਂ। ਇਹ ਜਿਹੜਾ ਵੀ ਤੁਹਾਡੀ ਜਿਹੜੀ ਐਨਰਜੀ ਆ ਕੁੱਟ ਕਟਾਪੇ ਵਿੱਚ ਹੁਣ ਇਸ ਵੇਲੇ ਡਿਸਅਗਰੀਮੈਂਟ ਵਿੱਚ ਤੁਸੀਂ ਇੱਕ ਦੂਜੇ ਨਾਲ ਅਗਰੀ ਨਹੀਂ ਕਰਦੇ ਸਹਿਮਤ ਨਹੀਂ ਗੇ ਉਹ ਐਜੂਕੇਸ਼ਨ 'ਤੇ ਲਾ ਦਿਓ ਕੱਲ੍ਹ ਨੂੰ ਵੀ ਤੁਸੀਂ ਕਿਉਂ ਆਏ ਆ ਕੀ ਤੁਹਾਡਾ ਮਤਲਬ ਆ ਇੱਥੇ ਅੰਦੋਲਨ ਦਾ ਅਤੇ ਟਰੈਕਟਰ ਤੁਸੀਂ ਕਿਉਂ ਲੈ ਕੇ ਦਿੱਲੀ ਆਏ ਆ ਔਨ ਰਿਪਬਲਿਕ ਡੇ ਦੇ ਵਿੱਚ। ਸੋ ਮੈਂ ਇਹੀ ਕਹਿੰਦਾ ਭਾਈ ਕੱਲ੍ਹ ਨੂੰ ਬਹੁਤ ਜ਼ਰੂਰੀ ਆ ਕੱਲ੍ਹ ਨੂੰ ਤੁਹਾਡੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਹਾ ਬਹੁਤ ਹੀ ਵੱਡੀ ਜ਼ਿੰਮੇਵਾਰੀ ਭਾਈ ਇਹ ਅੰਦੋਲਨ ਦਾ ਜਿਹੜਾ ਨਤੀਜਾ
कल नूं डिसाइड होगा। जे कोई उत्थे कुटकटापा होने लग पिया, झगड़ा होने लग पिया, अंदोलन फेल हो जाना। जे तुसीं कट्ठे रहे, कट्ठे गए, एक थां ते कट्ठे आए, यह अंदोलन तकड़ा होगा, होर 10 गुणा होर तकड़ा होगा। सो तुसीं सोच लो, जे तुहाडे नाल कोई हैगे आ नई सहमति, जिहड़ा भई रिंग रोड जाना, जूली रोड जाना, हुण जिथे जाना उधर नूं तुरो, मगरों तुसीं जिहड़ा प्लैन करना मुड़ के प्लैन कट्ठे करके बह लो, कट्ठे बैठ के कर लो सारा प्लैन। पर इस वेले लेट हो गया टाइम, कल नूं बहुत वड्डी जिम्मेवारी आ किसान लीडरशिप दी, ते जिहड़े सेवादार आ भई कंट्रोल किद्दां करना, उन्हें हौसला देवो भाई कोई ट्रबल नहीं होगी, कोई विच कुटकटापा नहीं होगा, कोई लड़ाई नहीं होगी, कोई झगड़ा नहीं होगा। क्योंकि ये ना फिर समझण जिहड़े सेवादार मोहर पे असीं किद्दां कंट्रोल करिए अपने किसान, भाई कोई इधर चली गया, कोई उधर चली गया ट्रैक ला के, तो सारे पासे आउण लग पईआं नैगेटिव खबरां। सो तुहाडी जिहड़ी एकता उह ताकत आ, तो मैं मुड़ के फिर अपील करदा जिहड़े साडे किसान लीडरशिप आ, तुसीं जरूर जिहड़ी यूथ लीडरशिप नाल कम्यूनीकेशन खुली रखो, नाल बैठो, सानू भी दसो भी नाल तुसीं बैठे, इहदा मतलब भी तुसीं सहमत हो गए उहनां नाल। असीं इह नहीं कहिंदे भी हर चीज़ कहिंदे भी सहमत हो, नहीं। हुण साडे इत्थे देखो यूके विच भी पार्लीमेंट आ, तुहाडे भी पार्लीमेंट, इत्थे भी दुनिया जिहड़ी लोकतंत्र आ, बंदे कट्ठे बहिंदे, इहदा मतलब कट्ठे सहमत आ, पर कट्ठे बह के सारी सलाह करदे आ एक दूजे नाल गलबात। इहदा मतलब एक गलो पै जाणा किसे दे, किसी नूं माड़ा बोलना, किसी नूं गालां कढ़णियां, जां किसे नूं धक्काबाजी करनी। सो मेरी इह अपील आ भई सारे किसान लीडरशिप बहुत सियाणे आ, विच उहदे विच तजर्बा बहुत उहनां दा हैगा, ते जिहड़ी यूथ दी एनर्जी आ उह इक पासे ना रखो, लीडरशिप दे नाल कम्यूनीकेशन जरूर खोलो। ਇਹ ਸਾਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ ਵੀ ਹਾਂ ਵੀ ਇਹ ਨਹੀਂ ਵੀ ਇੱਕ ਪਾਸੇ ਕੋਈ ਯੂਥ ਆ ਅਤੇ ਦੂਜੇ ਪਾਸੇ ਸਾਡੇ ਕੋਈ ਬਜ਼ੁਰਗ ਆ। ਸੋ ਜਿੱਤ ਤਾਂ ਹੁਣ ਹੋ ਰਹੀ ਆ, ਪਰ ਜੋ ਅੱਜ ਹੋਇਆ ਸਟੇਜ 'ਤੇ ਮੁੜ ਕੇ ਹੋਣਾ ਚਾਹੀਦਾ। ਜੇ ਤੁਸੀਂ ਅਗਲੀ ਵਾਰੀ ਸਟੇਜਾਂ 'ਤੇ ਚੜ੍ਹਨਾ ਅਤੇ ਉੱਥੇ ਜਾ ਕੇ ਲੜਾਈ ਝਗੜਾ ਕਰਨਾ, ਤੁਸੀਂ ਇਹ ਸੋਚਣਾ ਵੀ ਤੁਸੀਂ ਇੱਕ ਇੱਕ ਕਦਮ ਚੱਕਿਆ ਆ ਵੀ ਜਿਹੜਾ ਅੰਦੋਲਨ ਨੂੰ ਪਿੱਛੇ ਨੂੰ ਤੋਰ ਰਿਹਾ। ਤੁਸੀਂ ਗੱਲ ਬਹਿ ਕੇ ਕਰ ਲਓ, ਜੇ ਨਹੀਂ ਕੋਈ ਸਹਿਮਤ ਮੀਟਿੰਗ ਸੱਦ ਲਓ, ਐਮਰਜੈਂਸੀ ਮੀਟਿੰਗ ਕਰ ਸਕਦੇ ਤੁਸੀਂ, ਤੁਹਾਡਾ ਹੱਕ ਆ, ਤੁਸੀਂ ਸੰਗਤ ਆ, ਪਰ ਇੱਕ ਦੂਜੇ ਨੂੰ ਗੱਲ ਨਾ ਪਵੇ ਇੱਕ ਦੂਜੇ 'ਤੇ। ਸੋ ਨੌਜਵਾਨ ਪੰਜਾਬ ਦੇ, ਹਰਿਆਣੇ ਦੇ, ਜਿੱਥੋਂ ਵੀ ਸੁਣਦੇ ਆ, ਤੁਸੀਂ ਕੱਲ੍ਹ ਨੂੰ ਜਾ ਰਹੇ ਆ, ਕੱਲ੍ਹ ਨੂੰ ਇੱਕ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ 'ਤੇ ਆ, ਉਹ ਜ਼ਿੰਮੇਵਾਰੀ ਤੁਸੀਂ ਨਿਭਾਉਣੀ ਆ ਸ਼ਾਂਤਮਈ, ਪਿਆਰ ਨਾਲ, ਏਕਤਾ ਨਾਲ ਆ ਕੇ ਬਹਿ ਕੇ ਜਿਹੜੀ ਤੁਹਾਡੀ ਗੱਲ ਨਹੀਂ ਸਹਿਮਤ, ਗੱਲ ਕਰ ਲਓ ਵੀ ਅਗਲੀ ਵਾਰੀ ਅਸੀਂ ਆਹ ਕਰਨਾ, ਪਰ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਆ ਉਹਦੇ ਵਿੱਚ ਤੁਸੀਂ ਝਗੜਾ ਨਾ ਕਰੋ। ਹੁਣ ਤਾਂ ਬਹੁਤ ਲੇਟ ਹੋ ਗਿਆ ਝਗੜਾ ਕਰਨਾ, ਇਹਦੇ ਵਿੱਚ ਇੱਥੇ ਵੀ ਰਾਤ ਪੈ ਗਈ ਆ, ਇੱਥੇ ਵੀ ਹੁਣ ਰਾਤ ਪੈਣ ਲੱਗੀ ਆ ਇੰਗਲੈਂਡ 'ਚ ਵੀ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਏਕਤਾ ਸ਼ਾਂਤਮਈ ਨਾਲ ਅਤੇ ਪਿਆਰ ਨਾਲ ਇੱਕ ਦੂਜੇ ਨਾਲ, ਇੰਨੀ ਦੂਰ ਆਏ ਹਾਂ, ਇੱਕ ਦੋ ਕਿਲੋਮੀਟਰ ਹੋਰ ਤੁਸੀਂ ਇਕੱਠੇ ਨਹੀਂ ਤੁਰਨਾ, ਹੁਣ ਉਹ ਵੀ ਇਕੱਠਿਆਂ ਨੇ, ਇਹ ਨਹੀਂ ਭਾਈ ਕੋਈ ਇਕੱਲਾ ਇਕੱਲਾ ਕਿਤੇ ਹੋਰ ਜਾਵੇ। ਸੋ ਸਾਡੀ ਇਹੀ ਬੇਨਤੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.